अज असी थानू लेके चल रहे हैं क्वींस हेवन ब्यूटी सैलों एंड ट्रेनिंग सेंटर विखे, जो कि कोट कपूरा विखे है। इथे ब्राइडल मेकअप, पार्टी मेकअप, फेशियल, वैक्सिंग, बॉडी स्पा, हेयर रिबॉन्डिंग, कटिंग और स्पा, हेयर कलर, मैनीक्योर, पेडीक्योर आदि दी सुविधा उपलब्ध है। इथे लड़कियां नू विदेश जान लई ट्रेनिंग भी दित्ती जांदी है। साडी टीम ने इथों दे ओनर नाल गलबात कीती, जिन्हां ने सानू क्वींस हेवन ब्यूटी सैलों और ट्रेनिंग सेंटर बारे विस्तृत जानकारी दित्ती। माहौल नहीं ठीक मिलिया, काम नहीं मिलिया, फिर मैं क्वींस हेवन ते आई, फिर मैनू मतलब प्यार भी बहुत मिलिया, वधिया काम मिलिया, मतलब वधिया क्लाइंट खुश होके जांदे आ, ते मैं क्वींस हेवन तो सिखिया ते पैरा असिस्टेंट होना चाहुंदी। की कहना चाहोगे कि इत्थे जिहड़े प्रोडक्ट्स यूज किए जाते हैं वो बड़े हायर क्वालिटी के यूज किए जाते हैं, और मैडम का जिहड़ा एटीट्यूड आ वो अपने भैन भरावां वांगू तुहानूं इत्थे रखदी हैगी आ, उस तरीके दे नाल कि बच्चियां वांगू तुहानूं पढ़ाउंदे आ इत्थे, और हर चीज दे कल्ली थोरेटिकली नहीं बल्कि प्रैक्टिकल तुहानूं बहुत ज्यादा ट्रेनिंग दिंदे आ। हाँ जी सर, प्रोडक्ट वधिया यूज हुंदे आ, एज कोई मतलब कोई कंप्लेंट्स नहीं हुंदी क्लाइंट वल्लों, वी क्लाइंट खुश होके जांदे आ, वधिया सानू वधिया अच्छा लगा, स्टूडेंट नू वी कहंदे तुसी बहुत वधिया इन्हां नू सिखा रहे हो, वी खुद तां काम कर ही रहे हो, बच्चां नू वी सही ट्रेनिंग दे रहे हो। तुसी एज ए ट्रेनर इत्थे पहला इत्थों सिख्या, एज ए ट्रेनर हुण सेवा दे रहे हो इत्थे? हाँ जी, मेरा मैं कोर्स कर रही हां हले। कोर्स कर? बेटा की कहना चाहोगे कि अज लोग करते हैं कि आईलेट्स करके चाहते बाहर चले जाना, लेकिन अगर कोई टैलेंट उन्होंने हाथ च आ जाए जिस तरीके हूँ कर रहे हो, तो लगता कि मैं बाहर जाके भी इस चीज नू बड़ा अपना लूंगी? हाँ जी सर, जिदा मतलब कई कुड़ियां दे सुपने होंदे आ कि बाहर जाना वा जां कुछ अपना पैरा सिर खुद स्टैंड होना वा, वो ये कोर्स कर सकदियां, जिवें कि बाहर भी इस चीज दी बहुत ज्यादा डिमांड आ, तो मैं यही सुजेस्ट करांगी कि वो कुड़ियां कोर्स करके जान ते अपने पैरा सिर खड़े। बुढ़े की कहना चाहोगे कि अज दे बच्चे जेड़े फील्डां दे विच आ, जिदा तुसी क्वींस हेवन दे विच इत्थे अपने सेवावां लै रहे हो ड्यूटी दीआं, की कहना चाहोगे कि हर बंदे नूं सेवावां लैणियां जरूरी आ, क्योंकि जदों सुभाड़दा बंदा उहनूं लगदा कि मैं स्मार्ट बनना, सोहना बनना, ते अपने आप नूं सोहना बनाने दे लई उहदे कोल आपदे टिप्स ही चाहीदे आ। और किवें तुहानूं इत्थे महसूस हो रहा जिवें तुसीं इत्थे अपनी ट्रेनिंग लैणी शुरू कीती आ, धीरे धीरे तुहानूं चीजां दे विच ग्रिप हुंदे जांदे हो, ते होर वधिया लग रहा? हां जी, इत्थे आ के बहुत वधिया लग्गिया, वैसे मैं वी बहुत थावां ते गई होई सी पहलां, पर इत्थे मैनूं बहुत वधिया लग्गिया। इत्थे सब तों वधिया गल इह आ कि इत्थे सब तों ज्यादा प्यार मिलिया, ते ट्रेनिंग वी बहुत वधिया दित्ती जांदी आ इत्थे, हमेशा गाइड करदे ने, कोई चीज गलत भी हो जांदी तां वी ओह तुहानूं बड़े इजीली दोबारा तों समझा के ओहनूं कि नहीं नहीं एदां नहीं एदां करना हैगा। हां जी, ओह प्यार नाल ही समझाउंदे ने सानूं सारिआं नूं, ते हुण तुहानूं लग रिहा कि मैं इन्ने परिपक्व हो गई हां कि मैं अपना कितें बैठ के किसी नूं तैयार करना, या अपने घर मतलब अपने घर च भी रह के भी मैं अपने घरदिआं नूं पहलां अपने घर दे विच ही इन्ने जी हुंदे जिहड़े सोहना बनना चाहुंदे, अजकल सारा परिवार जिहड़ा हैगा उहनूं आउंदा कि मैं ब्यूटीफुल लगां, ते लगदा कि मैं सारे परिवार नूं इक उहदी केंद्र बन सकदी ब्यूटी दा। हां जी, लगदा हैगा इन्ना कॉन्फिडेंस हैगा मैम ने बनाता, उहनां ने सारी चीज वधिया सिखाई है, मैनूं लगदा मैं कर सकदी। ਬੇਟਾ ਕੀ ਕਹਿਣਾ ਚਾਹੋਗੇ ਕਿ ਅੱਜ ਦਾ ਜਿਹੜਾ ਯੁੱਗ ਹੈਗਾ ਜਿਹਦੇ ਵਿੱਚ ਬਿਊਟੀ ਆ ਜਿਹੜੀ ਉਹਨੂੰ ਸਾਰੇ ਤਰਜੀਹ ਦੇ ਰਹੇ ਨੇ, ਤੁਸੀਂ ਆਈਲੈਟਸ ਕਰ ਰਹੇ ਹੋ ਔਰ ਉਹਦੇ ਨਾਲ ਨਾਲ ਬਿਊਟੀ ਕਲਿਪਸ ਇੱਥੇ ਸਿੱਖ ਰਹੇ ਹੋ ਕਿਉਂ ਜੈਵਨ, ਕੀ ਕਹਿਣਾ ਚਾਹੋਗੇ ਕਿ ਹਰ ਬੱਚੇ ਨੂੰ ਅੱਜ ਇਹ ਚੀਜ਼ਾਂ ਦੇ ਵਿੱਚ ਆਉਣਾ ਚਾਹੀਦਾ ਹੈਗਾ ਜਿਹਦੇ ਨਾਲ ਕਿ ਉਹ ਸਮਾਰਟ ਬਣ ਸਕਣ? ਹਾਂਜੀ, ਮੈਨੂੰ ਤੁਸੀਂ ਕਿਉਂ ਜੈਵਨ ਕੋਟਪੁਰਾ ਚ ਆਏ ਹੋ ਔਰ ਥ੍ਰੈਡਿੰਗ ਜਿੱਦਾਂ ਕਰਾ ਰਹੇ ਹੋਗੇ, ਕਿੱਦਾਂ ਮਹਿਸੂਸ ਕਰਦੇ ਹੋ ਇੱਥੇ, ਕੀ ਕਹਿਣਾ ਚਾਹੋਗੇ, ਕਿੰਦਾ ਕਿਉਂ ਜੈਵਨ ਤੁਹਾਨੂੰ ਲੱਗਦਾ? ਨਹੀਂ, ਬਹੁਤ ਅੱਛਾ ਹੈ ਇਹਨਾਂ ਦਾ ਬਿਹੇਵੀਅਰ, ਵੈਸੇ ਵੀ ਠੀਕ ਹੈ, ਇਹਨਾਂ ਦਾ ਕੰਮ ਵੀ ਬਹੁਤ ਅੱਛਾ ਹੈ। ਔਰ ਜਿਵੇਂ ਜਿਵੇਂ ਹੁਣ ਤੀਜ ਦਾ ਤਿਉਹਾਰ ਆ ਰਿਹਾ, ਥੋੜਾ ਤਿਉਹਾਰਾਂ ਵੱਲ ਬੰਦੇ ਵੱਧ ਰਹੇ ਆ, ਖੁਸ਼ੀ ਦੇ ਜਿਹੜੇ ਲੈਵਲ ਆ ਲੋਕਾਂ ਦੇ ਵੱਧ ਰਹੇ ਹੈਗੇ ਆ, ਕੋਰੋਨਾ ਜਿਹੜਾ ਹੈਗਾ ਹੁਣੇ ਚਲਾ ਗਿਆ ਹੈਗਾ, ਤੇ
ਲੱਗਦਾ ਵੀ ਹਰੇਕ ਬੰਦੇ ਨੂੰ ਹੋਰ ਲੱਗਦਾ ਕਿ ਅਸੀਂ ਬਹੁਤ ਬਿਊਟੀਫੁਲ ਹੋ ਕੇ ਹੋਰ ਤੀਜ ਦੇ ਵੀ ਅਸੀਂ ਰਾਣੀਆਂ ਬਣੀਏ ਤੇ ਹੋਰ ਬਣੀਏ ਤੇ ਉਹਦੇ ਚ ਬਣਾਉਣ ਦੇ ਵਿੱਚ ਕਿਉਂ ਸੈਵਨ ਦਾ ਬਹੁਤ ਵੱਡਾ ਰੋਲ ਹੈ। ਹਾਂਜੀ ਇਹਨਾਂ ਦਾ ਕੁਛ ਤਾਂ ਲੋਕ ਲੋਕਡਾਊਨ ਕਰਕੇ ਅੰਦਰ ਘਰਾਂ ਚ ਹੀ ਰਹਿ ਗਏ, ਉਸ ਤੋਂ ਬਾਅਦ ਲੋਕਾਂ ਨੂੰ ਇਹ ਕਰੇਜ਼ ਹੋਇਆ ਵੀ ਹੁਣ ਅਸੀਂ ਬਾਹਰ ਨਿਕਲੀਏ ਵੀ ਬਿਊਟੀ ਦਾ ਕੁਛ ਕਰੀਏ ਵੀ ਫੰਕਸ਼ਨਾਂ ਤੇ ਜਾਈਏ, ਹੁਣ ਲੋਕਾਂ ਨੂੰ ਕੁਛ ਜ਼ਿਆਦਾ ਹੀ ਹੋ ਰਿਹਾ ਹੈ। ਹੁਣੇ ਤੁਸੀਂ ਅਬਰੋਡ ਜਾਣਾ ਹੀ ਜਾਣਾ ਔਰ ਉਹਦੇ ਵਿੱਚ ਤੁਸੀਂ ਜਿਹੜਾ ਬਿਊਟੀ ਦਾ ਕਲਿਪ ਸਿੱਖੇ ਜਾ ਰਹੇ ਹੋ ਕਿਉਂ ਸੈਵਨ ਦੇ ਵਿੱਚੋਂ ਕੀ ਕਹਿਣਾ ਚਾਹੋਗੇ, ਕਿਵੇਂ ਤੁਹਾਡੇ ਮਾਈਂਡ ਚ ਆਇਆ ਕਿ ਮੈਂ ਬਹੁਤ ਸਾਰੀਆਂ ਚੀਜ਼ਾਂ ਜਿਹੜੇ ਤੁਸੀਂ ਸਿੱਖ ਸਕਦੇ ਸੀਗੇ ਲੇਕਿਨ ਤੁਸੀਂ ਪ੍ਰੈਫਰੈਂਸ ਦਿੱਤੀ ਕਿਉਂ ਸੈਵਨ ਵਾਲਿਆਂ ਨੂੰ ਔਰ ਇੱਥੇ ਤੁਸੀਂ ਬਿਊਟੀ ਦਾ ਕੋਰਸ ਕਰਨਾ ਚਾਹਿਆ, ਕੀ ਕਹਿਣਾ ਚਾਹੋਗੇ, ਕੀ ਮਾਈਂਡ ਸੀਗਾ ਤੁਹਾਡੇ? ਮੇਰਾ ਇੰਟਰਸਟ ਪਹਿਲਾਂ ਤੇ ਸੀਗਾ ਇਧਰ ਤੇ, ਬਾਕੀ ਜਾਣਦੇ ਸੀਗੇ ਜਿਹਨਾਂ ਨੂੰ ਤੁਹਾਨੂੰ ਪਤਾ ਸੀ ਕਿ ਕੰਮ ਵਗੈਰਾ ਵਧੀਆ ਸਿਖਾਉਣਗੇ ਤਾਂ ਕਰਦੇ ਸੀ। ਤੇ ਹੌਲੀ ਹੌਲੀ ਤੁਹਾਨੂੰ ਲੱਗ ਰਿਹਾ ਕਿ ਆਪਦੀ ਜਿਹੜੀ ਆਪਦੀ ਡਿਵੈਲਪਮੈਂਟ ਆ ਜਿਹੜੀ ਆਪਦੀ ਬਿਊਟੀ ਹੈਗੀ ਉਹ ਵੀ ਨਾਲ ਨਿਕਲ ਰਹੀ ਹੈ, ਕਿਉਂਕਿ ਜਦੋਂ ਤੋਂ ਤੁਹਾਨੂੰ ਟਿਪਸ ਦਾ ਪਤਾ ਲੱਗਦਾ ਤੁਹਾਨੂੰ ਪਤਾ ਲੱਗਦਾ ਕਿ ਬਾਜ਼ਾਰ ਦੇ ਕੈਮੀਕਲਸ ਤੋਂ ਅਸੀਂ ਬਚਣਾ ਹੈਗਾ, ਏਦਾਂ ਅਸੀਂ ਫੇਸ ਤੇ ਨਹੀਂ ਕਰਾਉਣਾ, ਏਦਾਂ ਨਹੀਂ ਕਰਾਉਣਾ, ਤੇ ਆਪਦੀ ਲਾਈਟਨੈਸ ਵੀ ਜਿਹੜੀ ਆ ਰਹੀ ਹੈ ਉਹਦੇ ਨਾਲ। ਔਰ ਜਿੱਦਾਂ ਘਰਦਿਆਂ ਨੂੰ ਵੀ ਬੜੀ ਖੁਸ਼ੀ ਹੁੰਦੀ ਹੈ ਕਿਉਂਕਿ ਮਦਰ ਨੂੰ ਵੀ ਤਿਆਰ ਕਰ ਦਿੰਦੇ ਹਾਂ, ਕਦੇ ਹੋਰ ਵੀ ਕੋਈ ਫੰਕਸ਼ਨ ਹੁੰਦਾ ਉਦੋਂ ਵੀ ਸਾਰੇ ਇੱਕ ਕੇਂਦਰ ਬਣ ਜਾਂਦੇ ਆ ਵੀ ਇਹ ਬੱਚੀ ਜਿਹੜੀ ਹੈਗੀ ਹੈ ਇਹਨੂੰ ਆਉਂਦਾ ਸਾਰਾ ਕੁਝ ਆਉਂਦਾ, ਸਾਰੀਆਂ ਜਦੋਂ ਨੇੜੇ ਆਉਂਦੀਆਂ ਉਦੋਂ ਖੁਸ਼ੀ ਚੜ੍ਹਦੀ ਹੈ। ਤੇ ਕੀ ਕਹਿਣਾ ਚਾਹੋਗੇ ਕਿਉਂ ਸੈਵਨ ਬਾਰੇ, ਕੀ ਕਹਿਣਾ ਚਾਹੋਗੇ, ਕਿੱਦਾਂ ਦੀ ਇੱਥੇ ਤੁਹਾਨੂੰ ਸਟੱਡੀ ਮਿਲੀ, ਕਿੱਦਾਂ ਦੀ ਇੱਥੋਂ ਪ੍ਰੈਕਟੀਕਲ ਮਿਲੇ ਔਰ ਕਿੱਦਾਂ ਤੁਸੀਂ ਕਰ ਰਹੇ ਹੋ? ਮੈਮ ਵੀ ਆ ਜਿਹੜੇ ਉਹ ਵੀ ਬਹੁਤ ਪਿਆਰ ਨਾਲ ਰੱਖਦੇ ਆ ਸਾਨੂੰ, ਜਿਹੜੀਆਂ ਸਾਡਾ ਸਟਾਫ ਆ ਉਹ ਵੀ ਬਹੁਤ ਵਧੀਆ, ਮਤਲਬ ਕਿ ਬਾਕੀ ਵਾਂਗੂ ਨਹੀਂ ਗਾ ਕਿ ਉਹਦੇ ਨਾਲ ਲੜ ਪਏ ਨਹੀਂ ਉਵੇਂ ਨਹੀਂ। ਥੋੜੇ ਜਿੱਦਾਂ ਤੁਸੀਂ ਆਈਲੈਟਸ ਦਾ ਕਰ ਰਹੇ ਹੋ ਔਰ ਨਾਲ ਦੀ ਨਾਲ ਬਿਊਟੀ ਦਾ ਕਰ ਰਹੇ ਹੋ, ਕੀ ਕਹਿਣਾ ਚਾਹੋਗੇ? ਮੈਂ ਕਹਿਣਾ ਚਾਹੁੰਦੀ ਕਿ ਜਿਹੜੀਆਂ ਕੁੜੀਆਂ ਆਈਲੈਟਸ ਕਰ ਰਹੀਆਂ ਨੇ ਉਹਨਾਂ ਨੂੰ ਵੀ ਇਹੀ ਕੰਮ ਕਰਨਾ ਚਾਹੀਦਾ ਕਿ ਉਹਨਾਂ ਨੂੰ ਉੱਥੇ ਜਾ ਕੇ ਲੇਬਰ ਨਾ ਕਰਨੀ ਪਵੇ, ਵੀ ਆਪਦਾ ਕੋਈ ਕੰਫੀਡੈਂਸ ਰੱਖ ਕੇ ਆਪਦਾ ਕੋਈ ਕੰਮ ਕਰੋ। ਔਰ ਇਹਦੇ ਨਾਲ ਨਾਲ ਤੁਹਾਨੂੰ ਲੱਗਦਾ ਕਿ ਬਾਹਰ ਜਾਣ ਵਾਲੀ ਤੇ ਗੱਲ ਬਾਹਰ ਵਾਲੀ ਰਹਿ ਗਈ, ਜਿਹੜੇ ਅੰਦਰ ਵਾਲੇ ਆ ਜਿਹੜੇ ਇੰਡੀਆ ਦੇ ਵਿੱਚ ਰਹਿਣ ਵਾਲੇ ਆ ਉਹਨਾਂ ਨੂੰ ਵੀ ਇਹ ਬਿਊਟੀ ਟਿਪਸ ਈਵਨ ਕਿ ਜਿਹੜੇ ਮੈਰਿਡ ਲੇਡੀਜ਼ ਆ ਉਹਨਾਂ ਨੂੰ ਵੀ ਸਿੱਖਣੀ ਚਾਹੀਦੀ ਵੀ ਆਪਦੇ ਆਪ ਨੂੰ ਆਪਦੇ ਮੂੰਹ ਨੂੰ ਤਾਂ ਨਿਖਾਰ ਸਕਣ ਘੱਟ ਤੋਂ ਘੱਟ। ਹਾਂਜੀ। ਔਰ ਉਹਦੇ ਨਾਲ ਨਾਲ ਜਿੱਦਾਂ ਪ੍ਰੋਡਕਟ ਦੀ ਤੁਹਾਨੂੰ ਨੌਲੇਜ ਹੋਗੀ ਕਿ ਕਿਹੜੇ ਪ੍ਰੋਡਕਟ ਕਿੱਦਾਂ ਹੁੰਦੇ ਆ ਉਹ ਵੀ ਤੁਹਾਨੂੰ ਪਤਾ ਲੱਗੀ ਜਾਂਦਾ ਹੌਲੀ ਹੌਲੀ ਵੀ ਕੋਈ ਕੈਮੀਕਲ ਜ਼ਿਆਦਾ ਹੈਗੇ ਆ ਕੋਈ ਐਵੇਂ ਮਤਲਬ ਮੂੰਹ ਦੇ ਉੱਤੇ ਇਫੈਕਟ ਪਾ ਦਿੰਦੇ ਆ, ਧੀਰੇ ਧੀਰੇ ਨੌਲੇਜ ਹਰ ਚੀਜ਼ ਦੀ ਵੱਧਦੀ ਆ। ਹਾਂਜੀ, ਹਰੇਕ ਚੀਜ਼ ਦੀ ਨੌਲੇਜ ਵੱਧ ਰਹੀ ਆ, ਜਿਹੜੇ ਇੱਥੇ ਮੈਮ ਹੈਗੇ ਆ ਉਹ ਵੀ ਸਾਨੂੰ ਬਹੁਤ ਵਧੀਆ ਕੀ ਕੰਮ ਸਿਖਾ ਰਹੇ ਹੈਗੇ ਨੇ। ਬਟ ਕੀ ਕਨਸੈਪਟ ਲੈ ਗਿਆ ਤੁਸੀਂ ਕਿਉਂ ਜੀ ਹਵਨ ਖੋਲਿਆ ਔਰ ਅੱਜ ਲੋਕਾਂ ਦਾ ਇੱਕ ਐਸਾ ਕੇਂਦਰ ਬਣ ਚੁੱਕਿਆ ਜਿਹਦੇ ਵਿੱਚ ਲੋਕ ਆ ਕੇ ਸੋਨੇ ਵੀ ਬਣ ਰਹੇ ਨੇ ਔਰ ਟ੍ਰੇਨਿੰਗ ਵੀ ਲੈ ਰਹੇ ਨੇ ਬੱਚੇ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ ਕੁਵੀਨ ਹਵਨ ਕੋਟਕਪੂਰਾ ਸੈਲਨ ਤੋਂ ਹਾਂ। ਮੇਰੇ ਕੋਲ ਬਹੁਤ ਬੱਚੇ ਟ੍ਰੇਨਿੰਗ ਲੈ ਰਹੇ ਨੇ ਇਸ ਟਾਈਮ, ਕੁਛ ਬਾਹਰ ਚਲੇ ਗਏ ਨੇ। ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਜੋ ਵੀ ਬਾਹਰ ਜਾਣਾ ਚਾਹੁੰਦਾ, ਕੁਛ ਕੰਮ ਕਰਨਾ ਚਾਹੁੰਦਾ, ਪਹਿਲਾਂ ਉਹਨਾਂ ਦੇ ਹੱਥ ਵਿੱਚ ਕੁਛ ਨਾ ਕੁਛ ਗੁਣ ਹੋਣਾ ਚਾਹੀਦਾ। ਉੱਥੇ ਜਾ ਕੇ ਲੇਬਰ ਵਰਕ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ, ਤੁਸੀਂ ਇੱਥੋਂ ਕੰਮ ਸਿੱਖੋ ਫਿਰ ਜਾ ਕੇ ਉੱਧਰ ਸੈਟਲ ਹੋਵੋ, ਫਿਰ ਹੀ ਤੁਹਾਡਾ ਉੱਧਰ ਜਾ ਕੇ ਕੋਈ ਵੈਲੂ ਹੋਏਗੀ। ਬਾਹਰ ਜਾਣ ਦਾ ਕੋਈ ਫਾਇਦਾ ਨਹੀਂ, ਉਹ ਲੇਬਰ ਵਰਕ ਤਾਂ ਇੱਥੇ ਵੀ ਕਰਦੇ ਹੋ, ਉੱਥੇ ਵੀ ਕਰੋਗੇ, ਕੋਈ ਫਾਇਦਾ ਨਹੀਂ ਹੈਗਾ। ਤੁਸੀਂ ਆਪਣੇ ਹੱਥ ਵਿੱਚ ਕੋਈ ਗੁਣ ਲਓ, ਉੱਥੇ ਜਾ ਕੇ ਤੁਸੀਂ ਬਹੁਤ ਬਹੁਤ ਵਧੀਆ ਕੰਮ ਕਰ ਸਕਦੇ। ਮੈਡਮ, ਕੀ ਕੁਆਲੀਫਿਕੇਸ਼ਨ ਦੀ ਜ਼ਰੂਰਤ ਹੈ ਇੱਥੇ ਕਿਉਂ ਸੈਵਨ ਦੇ ਵਿੱਚ ਐਡਮਿਸ਼ਨ ਲੈਣ ਲਈ ਬੱਚਿਆਂ ਨੂੰ, ਕਿਉਂਕਿ ਹੁਣ ਪਲੱਸ ਟੂ ਦਾ ਜਿਹੜਾ ਹੈਗਾ ਇਗਜ਼ਾਮ ਦਾ ਰਿਜ਼ਲਟ ਵੀ ਆਉਣ ਵਾਲਾ ਹੈਗਾ ਔਰ ਉਹਦੇ ਨਾਲ ਬੱਚਿਆਂ ਦੇ ਬੱਚੇ ਬੜੇ ਅਸਮੰਜਸ ਸਥਿਤੀ ਚ ਹੁੰਦੇ ਆ, ਅਸੀਂ ਕੀ ਕਰੀਏ? ਕੀ ਕਹਿਣਾ ਚਾਹੋਗੇ ਕਿ ਅਗਰ ਉਹ ਪਹਿਲਾਂ ਹੀ ਬਿਊਟੀ ਕਲਿਪ ਸਿੱਖ ਲੈਣ ਤਾਂ ਉਹਦੇ ਨਾਲ ਆਪਣਾ ਰੋਜੀ ਰੋਟੀ ਵੀ ਬਣਾ ਸਕਦੇ ਆ, ਕੰਫੀਡੈਂਸ ਆ ਜਾਊਗਾ, ਉਹਨੇ ਪੈਸੇ ਕਮਾ ਲੈਣਗੇ, ਮੁੜ ਕੇ ਆਈਲੈਟਸ ਕਰਨ ਜੋ ਮਰਜ਼ੀ ਕਰਨ, ਇਹ ਚੀਜ਼ ਦਾ ਇੱਕ ਨੈਸੈਸਰੀ ਹੋਣੀ ਚਾਹੀਦੀ ਆ। ਇਹਦੇ ਵਾਸਤੇ ਸਰ 10th ਪਲੱਸ 2 ਬਸ ਵੀ ਇੰਨੇ ਕੁ ਹੋਣਾ ਚਾਹੀਦਾ। ਜੇ ਕੋਈ ਨਹੀਂ ਵੀ ਕਰ ਸਕਦਾ ਇੰਨਾ ਵੀ ਆਪਣਾ ਵੀ ਕੰਮ ਸ਼ੁਰੂ ਕਰਨਾ ਚਾਹੀਦਾ, ਕਿਸੇ ਦੀ ਸਟੱਡੀ ਵਿੱਚ ਨਹੀਂ ਠੀਕ ਹੈਗਾ, ਇਹ ਕੰਮ ਸਿੱਖ ਕੇ ਆਪਣਾ ਕੋਈ ਵੀ ਸੈਲੂਨ ਖੋਲ ਲੇ ਜਾਂ ਕਿਤੇ ਕੰਮ ਕਰ ਲੇ, ਵਧੀਆ ਕਮਾ ਸਕਦਾ ਉਹ, ਸਿਰਫ ਇੱਥੇ ਕੋਰਸ ਕਰਨਾ। ਮੈਡਮ, ਇੱਥੇ ਜਿੱਦਾਂ ਤੁਸੀਂ ਲੜਕੀਆਂ ਨੂੰ ਜਿਹੜੀਆਂ ਲੜਕੀਆਂ ਦੀ ਮੈਰਿਜ ਹੁੰਦੀ ਹੈਗੀ ਆ ਉਹਨਾਂ ਨੂੰ ਵੀ ਸੋਹਣੇ ਬਣਾ ਕੇ ਉਹਨਾਂ ਦੇ ਲਈ ਨਵੇਂ ਟਿਪਸ ਔਰ ਉਹਨਾਂ ਨੂੰ ਓਵਰ, ਸਭ ਤੋਂ ਵੱਡੀ ਗੱਲ ਇਸ ਸਲੂਨ ਦੀ ਇਹ ਆ ਕਿ ਤੁਹਾਡੇ ਓਵਰ ਨਹੀਂ ਹੈ ਇਸ ਚੀਜ਼ ਕਿ ਤੁਸੀਂ ਉਹਨੂੰ ਮੇਕਅਪ ਜਿਹੜੀ ਉਹ ਬੜੀ ਲਾਈਟ ਰੱਖਦੇ ਹੋ ਔਰ ਉਹਦੇ ਵਿੱਚ ਕੈਮੀਕਲਸ ਬਹੁਤ ਘੱਟ ਤੁਹਾਡੇ ਯੂਜ਼ ਹੁੰਦੇ ਆ ਔਰ ਤੁਸੀਂ ਜ਼ਿਆਦਾ ਹਰਬਲ ਤੇ ਜਾਂਦੇ ਹੋ। ਹਾਂਜੀ ਸਰ, ਮੇਰੇ ਕੋਲ ਜੋ ਵੀ ਮੈਂ ਪ੍ਰੋਡਕਟ ਲਗਾਉਂਦੀ ਹਾਂ, ਕੁਛ ਵੀ ਯੂਜ਼ ਕਰਦੀ ਹਾਂ, ਸਾਰੇ ਹਰਬਲ ਨੇ। ਜੋ ਵੀ ਮੇਰੇ ਕੋਲ ਮੇਕਅਪ ਦੇ ਪ੍ਰੋਡਕਟ ਨੇ ਉਹ ਸਾਰੇ ਬ੍ਰਾਂਡਡ ਨੇ, ਕੋਈ ਵੀ ਮੈਂ ਚੀਪ ਕੁਛ ਵੀ ਨਹੀਂ ਇੱਥੇ ਰੱਖਿਆ ਹੈਗਾ, ਸਾਰੇ ਮੇਰੇ ਕੋਲ ਬ੍ਰਾਂਡਡ ਨੇ। ਇਸ ਟਾਈਮ ਜੋ ਵੀ ਮੈਂ ਮੇਕਅਪ ਕਰਦੀ ਹਾਂ ਇੱਥੋਂ ਖੁਸ਼ ਹੋ ਕੇ ਜਾਂਦੇ ਨੇ, ਬਾਅਦ ਚੋਂ ਮੈਨੂੰ ਰਿਵਿਊ ਅੱਛੇ ਦਿੰਦੇ ਨੇ ਵੀ ਤੁਹਾਡਾ ਮੇਕਅਪ ਬਹੁਤ ਪਸੰਦ ਕੀਤਾ, ਵੀ ਸਾਰਿਆਂ ਨੇ ਕਿਹਾ ਵੀ ਨੈਚੁਰਲ ਮੇਕਅਪ ਸੀ, ਜ਼ਿਆਦਾ ਨਹੀਂ ਹੈਗਾ ਮੇਕਅਪ, ਵੀ ਬਹੁਤ ਅੱਛਾ ਮੇਕਅਪ ਕਰਦੇ ਹੋ ਤੁਸੀਂ। ਮੈਡਮ, ਕੀ ਕਹਿਣਾ ਚਾਹੋਗੇ ਤੁਸੀਂ ਵੀ ਜਿਹੜੀਆਂ ਲੇਡੀਜ਼ ਅੱਜ ਘਰੇ ਬੈਠੀਆਂ ਉਹਨਾਂ ਨੂੰ ਵੀ ਹੋਬੀ ਕੋਰਸ 15 ਦਿਨ ਦਾ ਮਹੀਨੇ ਦਾ ਕਰ ਲੈਣਾ ਚਾਹੀਦਾ
हाँ जी सर, मैं कहनी हाँ भी सारे नूं पता होना चाहिए भी असीं की लगाउणा, प्रोडक्ट नॉलेज तो होनी चाहिए है। कई लेडीज आए ने उन्होंने स्किन का पता नहीं है, कुछ भी लगा लेंदियां ने, फिर मेरे को आके कह दिंदियां मैम स्किन खराब हो गई, ये हो गया। मैं कहनी हाँ उन्होंने प्रोडक्ट नॉलेज तो होनी चाहिए है। पर मैं सब तो वड्डा गल कि कुड़ियां लई एक ऐसा सेवा का केंद्र है जिसे तुसीं केवल लड़कियां ही हैगियां, लड़कियां ही कम करा रही ने और लड़कियां ही हैगियां जिदे च पेरेंट्स नूं बड़ा लाइट रहिंदा उन्हां दा माइंड, की कहना चाहोगे? हां जी सर, इत्थे जो भी लड़कियां इत्थे मेरे कोले ने सारियां भी सेफ ने हना, ते उन्हां नूं मैं अच्छी तरह रखदी आं, अपने परिवार की तरह रखदी आं। सारियां लड़कियां इत्थे खुश ने, आके इत्थे खुश रहिंदियां, घर सगो रहिंदियां, आके कहिंदियां मैम साडा जी नहीं लग्गिया, असीं इत्थे ही बहुत वधिया। ਕੀ ਤੁਹਾਡਾ ਮੈਸੇਜ ਰਹੂਗਾ ਸਾਡੇ ਦੇਖਣ ਵਾਲੇ ਦਰਸ਼ਕਾਂ ਨੂੰ ਕਿ ਅੱਜ ਬਿਊਟੀ ਜਿਹੜੀ ਹੈਗੀ ਆ ਉਹਦੇ ਨਾਲ ਹਰੇਕ ਬੰਦੇ ਨੂੰ ਜੁੜਨਾ ਚਾਹੀਦਾ ਔਰ ਖਾਸ ਤੌਰ ਤੇ ਆਪਣੇ ਫੇਸਾਂ ਨੂੰ ਬਚਾਉਣਾ ਚਾਹੀਦਾ ਹੈਗਾ ਗਲਤ ਪ੍ਰੋਡਕਟਸ ਤੋਂ, ਐਡਸ ਤੋਂ, ਕਿ ਅਸੀਂ ਐਡ ਦੇ ਕਿਆ ਚੀਜ਼ ਲਗਾ ਲਈ, ਆਹ ਚੀਜ਼ ਲਗਾ ਲਈ, ਕੀ ਕਹਿਣਾ ਚਾਹੋਗੇ ਕਿ ਬਿਲਕੁਲ ਉਹਦੀ ਐਥਿਕਸ ਦੇਖ ਕੇ ਉਸ ਚੀਜ਼ ਦੇ ਫਿਰ ਅਸੀਂ ਉਹਨਾਂ ਨਾਲ ਫੇਸ ਤੇ ਲਾਉਣੀਆਂ ਚੀਜ਼ਾਂ ਜਿਹੜੇ ਅਸੀਂ ਆਪਣੇ ਆਪ ਨੂੰ ਸੋਹਣਾ ਬਣਾਉਣ ਦੇ ਲਈ ਯੂਜ਼ ਕਰਨੀਆਂ ਉਹ ਚੀਜ਼ਾਂ ਯੂਜ਼ ਕਰੀਏ। ਸਰ ਸਭ ਨੂੰ ਪਤਾ ਹੋਣਾ ਚਾਹੀਦਾ ਵੀ ਮੇਰੀ ਸਕਿਨ ਕਿਹੜੀ ਆ, ਮੈਂ ਕੀ ਪ੍ਰੋਡਕਟ ਲਗਾਉਣਾ, ਮੇਰੀ ਸਕਿਨ ਤੇ ਕੀ ਜਾਊਗਾ ਕੀ ਨਹੀਂ। ਇਸ ਲਈ ਮੈਂ ਕਹਿੰਦੀ ਹਾਂ ਵੀ ਇੱਕ ਵਾਰੀ ਮੇਰੇ ਕੋਲ ਇੱਥੇ ਆਉਣ, ਹਨਾ, ਆਪਾਂ ਉਹਨਾਂ ਨੂੰ ਦੱਸੀਏ ਵੀ ਤੁਹਾਡੀ ਇਹ ਸਕਿਨ ਆ, ਤੁਹਾਨੂੰ ਪ੍ਰੋਡਕਟ ਨੌਲੇਜ ਦਈਏ, ਨਾਲ ਨਾਲ ਉਹਨਾਂ ਨੂੰ ਸੈਲਫ ਮੇਕਅਪ ਸਿੱਖਣਾ ਚਾਹੀਦਾ, ਚਲੋ ਜਿੱਥੇ ਵੀ ਜਾਣਾ ਉਹਨਾਂ ਨੂੰ ਖੁਦ ਤਿਆਰ ਹੋ ਕੇ ਜਾ ਸਕਣ। ਮੈਡਮ ਤਿਆਰਾਂ ਦਾ ਸੀਜ਼ਨ ਆ, ਤੁਹਾਡੇ ਬਹੁਤ ਹੀ ਜ਼ਿਆਦਾ ਤੁਸੀਂ ਇੱਥੇ ਸਕੀਮਾਂ ਲਗਾ ਦਿੱਤੀਆਂ ਹੈਗੀਆਂ, ਜਿੱਦਾਂ ਅਸੀਂ ਦੇਖ ਸਕਦੇ ਹਾਂ ਕਿ 299 ਦੇ ਵਿੱਚ ਬੜੇ ਥੋੜੇ ਪੈਸਿਆਂ ਦੇ ਵਿੱਚ, 399 ਦੇ ਵਿੱਚ ਔਰ 499 ਦੇ ਵਿੱਚ ਤੁਸੀਂ ਬੜਾ ਵਧੀਆ ਸਰਵਿਸਿਸ ਇੱਥੇ ਦੇ ਰਹੇ ਹੋ, ਕੀ ਕਹਿਣਾ ਚਾਹੋਗੇ ਕਿ ਉਹੀ ਚੀਜ਼ਾਂ ਜਿਹੜੀਆਂ ਬੜੀਆਂ ਮਹਿੰਗੀਆਂ ਸੀਗੀਆਂ ਉਹਨਾਂ ਨੂੰ ਇੱਕ ਵੀ ਹਰ ਇੱਕ ਜਿਹੜਾ ਇਸ ਕੋਰੋਨਾ ਦੇ ਐਪੀਡੈਮਿਕ ਚੋਂ ਨਿਕਲਿਆ ਉਹਨਾਂ ਦੇ ਲਈ ਤੁਸੀਂ ਬੜੇ ਸਸਤੇ ਕੀਤੇ ਰੇਟ? ਸਰ ਇਹ ਨਹੀਂ ਹੈਗਾ ਵੀ ਮੈਂ ਆਫਰ ਲਗਾ ਰੱਖੇ ਆ ਤੇ ਕੋਈ ਪ੍ਰੋਡਕਟ ਮੇਰਾ ਕੋਈ ਅੱਛਾ ਨਹੀਂ ਹੋਊਗਾ, ਸਾਰੇ ਪ੍ਰੋਡਕਟ ਅੱਛੇ ਨੇ ਆਪਣੇ। ਵੈਸੇ ਬਸ ਲੋਕਾਂ ਨੂੰ ਇੱਕ ਬੁਲਾਉਣ ਦਾ ਆਪਾਂ ਜ਼ਰੀਆ ਬਣਾਇਆ ਹੋਇਆ ਵੀ ਸਾਡੇ ਕੋਲ ਆਉਣ, ਕੁਛ ਨਾ ਕੁਛ ਕਰਾਉਣ, ਮੇਰੇ ਕੰਮ ਬਾਰੇ ਪਤਾ ਲੱਗੇ ਵੀ ਦੂਸਰਿਆਂ ਨਾਲੋਂ ਕੀ ਫਰਕ ਆ ਮੇਰੇ ਕੰਮ ਬਾਰੇ। ਪਰ ਕੋਰੋਨਾ ਦੇ ਐਪੀਡੈਮਿਕ ਚੋਂ ਨਿਕਲੇ ਉਹ ਵੀ ਤੁਹਾਡੇ ਮਾਈਂਡ ਸੀਗਾ ਜੀ ਚਲੋ ਮੈਂ ਸਸਤਾ ਕਰਕੇ ਲੋਕਾਂ ਦੇ ਲਈ ਮਤਲਬ ਇੱਕ ਸਹੂਲਤ ਦਵਾਂ? ਹਾਂਜੀ ਸਰ। ਕਿਵੇਂ ਤੁਸੀਂ ਕਹਿਣਾ ਚਾਹੋਗੇ ਇਸ ਸੈਂਟਰ ਦੇ ਬਾਰੇ, ਕਿਵੇਂ ਇੱਥੇ ਤੁਸੀਂ ਸਟੱਡੀ ਜਿਹੜੀ ਹੈਗੀ ਆ ਨਾਲ ਨਾਲ ਉਹਦੇ ਟ੍ਰੇਨਿੰਗ ਦੇ ਰਹੇ ਹੋ ਔਰ ਕਿਵੇਂ ਮੈਡਮ ਨੇ ਆਪਣੀ ਲਾਈਫ ਬਣਾਇਆ ਹੋਇਆ ਇਸ ਸੈਂਟਰ ਨੂੰ, ਜਿਸ ਤਰੀਕੇ ਨਾਲ ਸੇਵਾ ਕਰ ਰਹੀ ਆ, ਜਿਸ ਤਰੀਕੇ ਨਾਲ ਤੁਹਾਨੂੰ ਗਾਈਡ ਕਰ ਰਹੀ ਆ ਕਿ ਜਿਹੜੇ ਬੱਚੇ ਆਉਂਦੇ ਉਹਨਾਂ ਨੂੰ ਆਪਾਂ ਬਹੁਤ ਮਿਹਨਤ ਦੇ ਨਾਲ ਕੰਮ ਸਿਖਾਉਣਾ ਕਿਉਂਕਿ ਉਹਨਾਂ ਨੇ ਬੜੇ ਔਖੀ ਤਰ੍ਹਾਂ ਨਾਲ ਆਪਾਂ ਨੂੰ ਪੇਮੈਂਟ ਦੇਣੀ ਆ, ਕੀ ਕਹਿਣਾ ਚਾਹੋਗੇ? ਮੈਂ ਬਹੁਤ ਵਧੀਆ ਮਹਿਸੂਸ ਕਰਦੀ ਹਾਂ, ਬਹੁਤ ਖੁਸ਼ ਰਹਿੰਦੀ ਹਾਂ ਇੱਥੇ ਆਣ ਕੇ। ਤੇ ਜਿਸ ਤਰੀਕੇ ਦੇ ਨਾਲ ਤੁਸੀਂ ਪਹਿਲਾਂ ਜਦੋਂ ਇੱਥੇ ਲੱਗਣਾ ਸੀਗਾ ਉਦੋਂ ਤੁਹਾਨੂੰ ਮਤਲਬ ਥੋੜਾ ਜਿਹਾ ਪ੍ਰੈਸ਼ਰ ਜਿਹਾ ਲੱਗਦਾ ਹੁੰਦਾ ਸੀਗਾ, ਜਦੋਂ ਤੁਸੀਂ ਇੱਥੇ ਆਏ ਕਿੰਨਾ ਕੌਨਫੀਡੈਂਸ ਤੁਹਾਡਾ ਇਨਕਰੀਜ਼ ਹੋਇਆ, ਪਰਸਨੈਲਿਟੀ ਡਿਵੈਲਪਮੈਂਟ ਕਿੰਨੇ ਇਨਕਰੀਜ਼ ਹੋ ਗਈ? ਮੈਨੂੰ ਇੱਥੇ ਆਉਣ ਤੋਂ ਪਹਿਲਾਂ ਬਹੁਤ ਡਰ ਲੱਗਦਾ ਸੀ, ਉਸ ਤੋਂ ਬਾਅਦ ਮੈਡਮ ਦਾ ਨੇਚਰ ਬਹੁਤ ਵਧੀਆ ਸੀ ਤੇ ਮੈਨੂੰ ਇੱਥੇ ਜੌਬ ਕਰਕੇ ਬਹੁਤ ਵਧੀਆ ਲੱਗਦਾ ਪਿਆ ਵਾ, ਬਹੁਤ ਅੱਛੇ ਸਟੂਡੈਂਟ ਆ ਸਾਡੇ। ਔਰ ਸਟੂਡੈਂਟਸ ਨੂੰ ਜਿਸ ਤਰੀਕੇ ਨਾਲ ਤੁਸੀਂ ਇਕੱਲਾ ਪ੍ਰੈਕਟੀਕਲ ਵਰਕ ਹੀ ਨਹੀਂ ਥਿਉਰੀ ਵਰਕ ਹੀ ਨਹੀਂ ਨਾਲ ਪ੍ਰੈਕਟੀਕਲ ਵੀ ਕਰਾਉਂਦੇ ਹੋ ਔਰ ਉਹਨਾਂ ਨੂੰ ਦੱਸਦੇ ਹੋ ਕਿ ਪ੍ਰੋਡਕਟਸ ਜਿਹੜੇ ਕਿਹੜੇ ਤੁਸੀਂ ਯੂਜ਼ ਕਰਨੇ ਆ, ਕਿੱਦਾਂ ਯੂਜ਼ ਕਰਨੇ ਆ ਔਰ ਕਿਸੇ ਦੇ ਵੀ ਫੇਸ ਨਾਲ ਆਪਾਂ ਖੇਲਣਾ ਨਹੀਂ। ਹਾਂਜੀ।